ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। 13 April 1699 ਈਸਵੀ ਵਾਲੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਗੁਰੂ ਸਾਹਿਬ ਨੇ ਖਾਲਸੇ ਦੇ ਪ੍ਰਤੀ ਅਥਾਹ ਪ੍ਰੇਮ ਦਾ ਪ੍ਰਗਟਾਵਾ ਕੀਤਾ ਹੈ। ਗੁਰੂ ਸਾਹਿਬ ਨੇ ਫਰਮਾਇਆ ਹੈ, ਖਾਲਸਾ ਮੇਰੋ ਪਿੰਡ ਪ੍ਰਾਣ, ਖਾਲਸਾ ਮੇਰੀ ਜਾਨ ਕੀ ਜਾਨ। ਅਤੇ ਭਗਤ ਕਬੀਰ ਜੀ ਨੇ ਵੀ ਆਪਣੀ ਬਾਣੀ ਵਿੱਚ ਲਿਖਿਆ ਹੈ, ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਾ ਜਾਨੀ। ਸੋ ਅੱਜ ਅਸੀਂ ਖਾਲਸੇ ਦੀ ਮਹਿਮਾ ਨੂੰ ਬਿਆਨ ਕਰਦੀ ਇੱਕ ਵਿਸ਼ਰੀ ਪੇਸ਼ ਕਰਨ ਜਾ ਰਹੇ ਹਾਂ। ਜਦ ਵੀ ਧਰਮ ਦਾ ਕਿਤੇ ਵੀ ਰੋਤ ਹੋਇਆ, ਜਦ ਹੱਸ ਕੇ ਵਾਰੀਆ ਖਾਲਸੇ ਦੇ, ਗੁਰੂ ਗ੍ਰੰਥ ਦੇ ਪੰਥ ਦੀ ਸ਼ਾਲ ਬਦਲੇ, ਆਇਆ ਲਾਇਆ ਅਰਸ਼ੀ ਉਡਾਰੀਆ ਖਾਲਸੇ ਦੇ, ਜੂਣਾ ਜੋਧਿਆਂ ਦਾ ਮਰਦਾ ਵਾਂਗ ਮਰਨਾ, ਮੁੱਢੋ ਰਿਹਾ ਨਿਸ਼ਾਨਾ ਹੈ ਖਾਲਸੇ ਦਾ, ਚੜ੍ਹਦੀ ਕਲਾ ਸੁਰਬੱਤ ਦੇ ਪਲੇ ਵਾਲਾ, ਉੱਚਾ ਸੁੱਚਾ ਤੇਰਾਨਾ ਹੈ ਖਾਲਸੇ ਦਾ। ਸਿੱਧਕ ਸਬਰ ਤੇ ਅਣਖ ਦੀ ਲੈ ਬੁੜਦੀ, ਦੇਹਾ ਫੇਰ ਵੀ ਟਾਰੀਆ ਖਾਲਸੇ ਦੇ, ਬਹੁਤ ਖਾਲਸੇ ਕੋਲੋਂ ਜੀਵਨ ਮੰਗਦੀ ਹੈ, ਤੇਗਾ ਮੌਤ ਨੂੰ ਮਾਰੀਆ ਖਾਲਸੇ ਦੇ। ਸੀਸ ਤਲੀ ਤਾਰੀ ਯਾਰ ਦੀ ਗਲੀ ਜਾਣਾ, ਰੱਬੀ ਰੂਪ ਦੀਵਾਨਾ ਹੈ ਖਾਲਸੇ ਦਾ, ਜਿਹਦੀ ਬੂੰਦ ਪੀ ਕੇ ਚਿੜੀਆਂ ਬਾਜ ਮਾਰੇ, ਬਾਜ ਮਾਰੇ ਬਿਸਿੰਗੋ ਬਾਜ ਮਾਰੇ, ਅੰਮ੍ਰਿਤਮਈ ਖਜ਼ਾਨਾ ਹੈ ਖਾਲਸੇ ਦਾ। ਸ਼ਾਂਤਮਈ ਤੇਰਾ ਸਿੱਖਿਆ ਲਈ ਲੜੇ ਖਾਲਸਾ ਟੇਕ ਦੀ ਤਾਰ ਵੜ ਕੇ, ਇਸ ਨੂੰ ਪਿਤਾ ਦਸਵੇਂ ਸਵੇ ਸਾਜਿਆ ਹੈ, ਲੜੇ ਖਾਲਸਾ ਜੀਤ ਜੁਝਾਰ ਬਣ ਕੇ, 2,00,000 ਨਾਲ ਖਾਲਸਾ ਲੜੇ ਕੱਲਾ, ਗੱਜੇ ਜੰਗ ਵਿੱਚ ਸ਼ਾਹ ਸਵਾਰ ਬਣ ਕੇ, ਚੜੇ ਚੜਕਣੀਆਂ ਆਰਿਆਂ ਨੇ ਚੀਰ ਛੱਡੇ, ਬੰਦ ਬੰਦ ਕਟਵਾਏ ਤਾਂ ਖਾਲਸੇ ਨੇ, ਸਾਲ ਖਾਲਸੇ ਦੀ ਉੱਚੀ ਜੱਗ ਨਾਲੋ, ਸੀਸ ਤਲੀ ਟਿਕਾਏ ਤਾਂ ਖਾਲਸੇ ਰੇ, ਤੱਤੀ ਕੰਬੀ ਅਸਮਾਨ ਵੀ ਡੋਲ ਗਿਆ, ਅਟਕ ਜੈ ਅਟਕਾਏ ਤਾਂ ਖਾਲਸੇ ਰੇ, ਬਿਜਲੀ ਅਜੇ ਵੀ ਸਿੰਘਾਂ ਦੀ ਤੇਗ ਅੰਦਰ, ਅਣਖੀ ਅਜੇ ਵੀ ਖੰਡਾ ਖਾਲਸੇ ਦਾ, ਧਰਤੀ ਪੂਜਦੀ ਹੈ ਅਰਸ਼ ਵੀ ਕਰੇ ਸਜਦਾ, ਉੱਚਾ ਝੋਲ ਦਾ ਚੰਡਾ ਹੈ ਖਾਲਸੇ ਦਾ। ਜਿੱਥੇ ਸੱਚ ਦੇ ਝੂਠ ਦੀ ਪਰਖ ਹੋਵੇ, ਬੋਲ ਤੋਲ ਦਾ ਖੰਡਾ ਹੈ ਖਾਲਸੇ ਦਾ, ਜਿਹਦੀ ਲੋਟ ਜੱਗ ਨੂੰ ਮਿਲੇ ਚਾਨਣ, ਉੱਚਾ ਝੋਲ ਦਾ ਚੰਡਾ ਹੈ ਖਾਲਸੇ ਦਾ, ਉੱਚਾ ਝੋਲ ਦਾ ਚੰਡਾ ਹੈ ਖਾਲਸੇ ਦਾ, ਉੱਚਾ ਝੋਲ ਦਾ ਚੰਡਾ ਹੈ ਖਾਲਸੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।